मित्र सैन मीत की पुस्तक लाम की कहानी है बलात्कार। जदों भी भुलर उदास हुंदा वह अपने दोस्त सतीश नूं फोन करदा। सतीश खरांट एक्साइज इंस्पैक्टर सी। शहर के सारे होटलों वाले उस तों डरदे सन। वह मन मर्जी के होटल च जांदे, घुट घुट ला के हवा प्याजी हुंदे, फिर किसी हसीन औरत की बगल च गम गलत करदे। अज भी भुलर उदास सी, उन्हें सतीश नूं बुलाया सी। अज कचहरी उन्हें फातमा नूं सज़ा सुनाई सी जेबां कट्टण दे दोष च। हुण उह अपने फैसले ते आप ही किंतू कर रहा सी। दोवां धिरां दीआं दलीलां सुणदिआं उहनूं मामूली जिही गल ते गुस्सा आ गया। वह बर्दाश्त ही नहीं कर सकिआ कि सफाई पेश करदी फातमा उल्ट थानेदार उत्ते इल्ज़ाम लावे। फातमा मुताबिक वह गरीब सी, विधवा सी, तीन बच्चों की माँ भी। पति नूं मरियां 2 वरे हो गए सन। 6 महीने पति ने मंजा मली रखिआ, घर विचला निक सुक बीमारी निकल गई। बच्चों का पेट थापड़न लई फातमा नूं फैक्ट्री च नौकरी करनी पैंदी सी। एक रात जदों काम तो वापस आ रही सी तां शराबी थानेदार ने उहनूं चौंक च घेर लिया, बलात्कार करना चाहिया। जदों थानेदार नूं कामयाबी ना मिली तां उहने केस मढ़ दिता। फातमा दी इह दलील भुल्लर नूं कोरा झूठ लगी। भुल्लर का ख्याल सी फातमा वर्गियां बदचलन औरतां गवाहां नूं डराउण लई अजिहे बेहुदा दोष लाउंदियां हन। फातमा की दलील रद्द करन दा एक होर कारण भी सी। वह थानेदार नूं निजी तौर पर भी जानदा सी। थानेदार दे रिटायर होण च 2 साल रहिंदे सन। इस उम्र चों मूँह काला करेगा? थानेदार वैसे भी भुल्लर दे मूँह मुलाजे वाला सी। हाले कल ही विस्की की पेटी रख के गया सी, वह तो शक नहीं सी कीता जा सकता। सारे पक्षां नूं ध्यान च रखदिआं भुल्लर ने फैसला सुनाया सी। जुर्माना भरन लई फातमा कल नूं 500 रुपए लैके आए, नहीं सीधी जेल जाएगी। जुर्माने का हुक्म सुन के फातमा यूं तिल मिला उठी जिमें सीने च तीर लगा हो। इन्ने पैसे तो सारी उम्र नहीं भर सकती। जुर्माना माफ़ कराने लिए रोई कुरलाई ते नक रगड़िया। जो भुल्लर ते कोई असर ना होया तो उन्हें आखिरी अपील की, 500 रुपए वह कभी भी नहीं भर सकेगी। अपनी इज्जत तो सिवा उस कोल वेचण लई भी कुछ नहीं। जे इज्जत वेचनी हुंदी तां थानेदार नूं नाराज़ ना करदी। जे जज रहम करे तां जुर्माने की थां कुछ दिनों की कैद कर दे। फातमा दे इस मक्कर तो भुल्लर आपे तो बाहर हो गया। हुण इस च कोई शक नहीं सी कि फातमा एक पेशावर मुजरम सी। रोना धोना ते जुर्माने नालों कैद नूं तरजीह दे के जज की हमदर्दी जितण दा पुराना तरीका हो हांडे वरते मुजरम ही वरतदे आ। खिजे भुल्लर ने धक्के मरवा के उहनूं अदालत तों कढवा दिता सी। हुण घर आए भुल्लर नूं लगदा सी उहदा फैसला गलत सी। शायद फातमा सच बोल रही सी। जे वह जेब कतरी होंदी तो 500 लई इनियां लेलड़ियां ना कढ़दी। जे उस कोल सचमुच 500 रुपए होंदे तो बच्चियां नूं रुलदा छड़ के जेल नूं तरजीह ना दिंदी। थानेदार दा भी मन साफ नहीं सी लगदा। उहनूं कल ही भुल्लर दी कोठी दा राह क्यों दिखाई दिता? अगे तां कदे उहने मिठाई दा डब्बा तक नहीं सी भेजिया। जरूर दाल च कुछ काला सी। इह कालख उहनूं पहलां क्यों ना दिखाई दित्ती? इस गल ते उह झूर रिहा सी। डुल्ले बेरां दा कुछ नहीं सी विगड़िया। वह कल नूं भी फातमा नूं बरी कर सकता सी, जुर्माना घटा सकता सी, पर वह इंज नहीं कर सकेगा। एक बार सुनाया फैसला इन्नी आसानी नाल नहीं बदलिया जा सकता। किवें ना किवें उह सप्प भी मारना चाहुंदा सी ते लाठी भी बचाई रखना चाहुंदा सी। वह अपने कोलों पैसे भर के भी फातमा दा खेड़ा छड्ड सकता सी, पर इस तरह उहदे चाल चलन ते धब्बा लग सकता सी। अमले फैले ते वकीलां ने सोचना सी जज ने फातमा नूं कोठी बुला लिया होणा, उह सोहणी भी तां घट नहीं सी। इस समस्या नूं हल करन लई उह सतीश की मदद लैना चाहुंदा सी। किसी वाकफ राहीं जुर्माना करके भर के वह अपना मानसिक तनाव दूर कर सकता सी। भुल्लर की गल सुन के सतीश खूब हसया। जे अपने फैसलों बारे इस तरह सोचता रहा तो दिनों च पागल हो जाएगा। कचहरी नूं कचहरी छड्ड आया कर, घर ना चुक के लियाया कर। सतीश ने 500 भरन की थां मसले नूं भुल जाण की सलाह दित्ती सी। मशवरा ठीक ही सी। कचहरी ते घर च कुछ फर्क होना ही चाहिए। जे 500 रड़कदे ही है तो ग्लैमर च चलदे आ। हूरां देख के फातमा भुल जाएगी, कह के लाउंदा सतीश भुल्लर नूं ग्लैमर दे सब्ज बाग विखा के भरमाउण लगा। सतीश जिस काविक ढंग नाल ग्लैमर दीआं अपसरावां दी जिक्र कर रहा सी उस नाल तां विश्वामित्र दा वी तां भंग हो जाए। भुल्लर तां सधारण मनुख सी। चंडीगढ़ वाली अंजू दा नखरा, जम्मू वाली सुरेंद्र दी पेशकारी ते अमृतसर वाली मंजू दी पतली कमर, सभे तां मानण वालियां चीज़ां सी। भुल्लर ने ग्लैमर दा नाम बहुत सुनिया सी पर कदे आनंद मानण दा सुभाग प्राप्त नहीं सी होया।
इस होटल बारे मशहूर सी कि यूनिवर्सिटी दियां कुड़ियां इत्थे आउंदियां, नाले दिल बहला जांदियां, नाले फैशन लई खर्च कढ ले जांदियां। ब्लू फिल्मां दियां पट्टियां कई वड्डे घरां दियां नूहां धियां भी इस होटल की शान वधाउंदियां, शायद इसलिए इस होटल के रेट बड़े उच्चे है। अजय किसी अमीरजादी के साथ की कल्पना करते वह ग्लैमर होटल वल वधन लगे। होटल तक पहुँचदा पहुँचदा भुल्लर सचमुच फातमा नूं भुल गया, जे कोई उन्हूं याद सी तां उसी अंजू मंजू जां सुरेंद्र। पिंड दे गुहारियां वांग वैसे तो होटल की शानो शौकत का अंदाजा उहदी टिमटिमाउंदी पंज मंजिली इमारत तों ही लाया जा सकता सी, पर भुल्लर ने चोर अख नाल आला दुआला भी वेख्या। होटल की नुक्कर विच 10 कु मरुति, 5-6 फीएट ते 3-4 अंबैसडर कारां बड़े सलीके नाल पार्क कीतियां होईयां सी। सज्जे पासे इंडो सुजुकी मोटरसाइकिल खड़े सन, ग्रासी लान सिगरटां फूकदे ते सीटियां मारदे कॉलजीएट नाल भरिया होया सी। भंवरे हन तां गुलाब भी होणगे, भुल्लर ने दूर दी सोची। बुल्लां ते जीप फेर के उह हाल च दाखल होए। सतीश कमरे दियां चाबियां लैण लई काउंटर वल तुर गया। हॉल का जायजा लैण लई भुल्लर एक नुक्कर च खड़ो गया। प्रवेश द्वार तो लैके काउंटर तक रैड कारपेट विछी हुई सी। कारपेट के दोई पासी टेबल लगे सी। मेज़ दुआले बैठिया टोलियां हासे ठट्ठे च मसरूफ सन। छणकते गलासां दियां संगीतमई धुनां बेफिक्र हासियां च घुलके वातावरण नूं नशियाउण लगदियां। लाइटां डिम सन, कोई अखां अड के भी चमकदे चेहरियां की असलीयत नहीं सी पछाण सकदा। घुम घुमा के भुल्लर की नज़र आखिरी दो मेज़ां ते जा टिकदी। उत्थे जोड़ियां दी थां मुटियारां दा झुरमट सी। नेड़े नेड़े बैठियां भी वह एक दूजी तो कोहां दूर सी। कोई गलबात नहीं, कोई कह कहा नहीं, एक तनावपूर्ण स्थिति सी, मुकाबले की होड़ सी। प्रवेश द्वार खुलदियां ही उन्हां दे चेहरियां ते आस दी किरण दौड़दी। सुस्ती त्याग के अपने वालां दियां लिटां नूं झड़कदियां कजरारियां अखां मटका मटका मेहमानां नूं आकर्षित करदियां। वह भागां वाली हुंदी जिहड़ी किसी नूं पसंद आ जांदी। वह मेहमान दुआले पहलां पाउंदी, उहदियां बाहां च लुड़की पौड़ियां चढ़ जांदी, बाकी दियां सुख दा साह लैंदियां। एक बला टली, हुण उहदा ही नंबर लगेगा, हर कोई सोचदी। सब मुटियारां दी नज़र भुल्लर ते सी। एक ने तो उन्हूं कोल आउण दा इशारा भी कर दिता सी। कुड़ी दा उच्चा लंबा कद वेख के भुल्लर नूं अपने मधरे कद दी गलिया नहीं आई। अड्डियां चुक के भी उहदे होठां तक नहीं पुज सकेगा। अगले ही पल उहने अपनी डाई कीती दाढ़ी ते हथ फेरिया पग ठीक कीती ते हुणे हुणे आई हीन भावना नूं त्याग के जजां वाले रोब नाल इशारे दा जवाब देण लगा। इस तों पहलां कि भुल्लर कुड़ी नूं लैके पौड़ियां चढ़दा मुटियार ते कोई होर हथ मार गया। साला मैनेजर नाल ही बहसी जांदा, जे इस तरह टाइम खराब करता रहा तो चंगा चंगा माल बुक हो जाना। सोचदा भुल्लर काउंटर वल तुर पिया। होटल वड्डा जरूर सी पर कुड़ियां की कमी लगती सी। जल्दी जल्दी किसी सोहनी कुड़ी ते कब्जा करना चाहुंदा सी। जिन्नियां को मुटियारां दा उहने जायजा लिया उहनां विच्चों ना कोई उहनूं अमीरजादी लगी ना यूनिवर्सिटी की विद्यार्थन। वह तो सधारण जिहियां औरतां सी, पैसा खिंचण की कहल च सी। शायद फातमा वांग किसी नूं कोई मजबूरी होवे। एक बार फिर फातमा उहदे अगे आ खड़ोती। सतीश मैनेजर नाल बहस कर रहा सी। मैनेजर दे तेवर चढ़े सी, सतीश का चेहरा उतरिया सी। भुल्लर का मूड होर भी खराब हो गया। जज नूं कोल आया वेख के मैनेजर ने जिस अंदाज नाल चाबियां का गुच्छा वेटर वल सुटिया, उह तों भुल्लर नूं समझण च देर ना लगी कि उहनां दा किहो जिहा स्वागत होण वाला है। कंजर तां एवें फड़ा मारदा सी, एडे वड्डे होटल च जाए टट पूंजीए नूं कौण पुछदा, साला बेइज्जत करा के छड्डू। मन ही मन सतीश नूं कोसदे गर्दन सुटी। सतीश दे पिछे पिछे पौड़ियां चढ़दे भुल्लर कोल होर कोई चारा नहीं सी। पौड़ियां चढ़दे सतीश नूं वी इक चढ़दी इक लहिंदी सी। सतीश चाहुंदा सी कमरा पहली मंजिल ते मिले, असली नज़ारा इस मंजिल ते सी। हर कमरा 5 सितारा होटल वांग सजिया होया। नवीं तो नवीं कुड़ी कमरे च ठहराई जांदी। उह सारी रात लई इक्को गाहक लई रखवीं हुंदी। कोई काल नहीं, किसे बाहरले दी दखलअंदाजी नहीं। धीमे धीमे मजाज नाल जो चाहो जिवें चाहो करदे जाओ। सतीश नाल इक जज आया सी। जज दा स्टैंडर्ड इसे मंजिल दे कमरे दी मंग करदा सी। मैनेजर ने कमरा दूजी मंजिल ते दित्ता सी। उत्थे गल हो रहा, लाइन च लगे भुगतो ते जाओ। होटल वालियां नूं की सप सुंघ गया, सतीश दी समझो बाहर सी। अगों उस नाल चाहे एक्साइज दा कमिश्नर हुंदा, चाहे पुलिस दा सवाई सिपाही, वह जवाई वांग सेवा करदे। अज ना मैनेजर ने कुर्सी छड़ी ना बैठन लई कहा, जज की भी परवाह ना की। सतीश तो की गुस्ताखी हो सकती है।
ਪਿਛਲੇ ਮਹੀਨੇ ਉਹਨੇ ਬੀਅਰ ਬਾਰ ਦਾ ਚਲਾਨ ਜ਼ਰੂਰ ਕੀਤਾ ਸੀ, ਪਰ ਉਹ ਰੂਟੀਨ ਮੈਟਰ ਹੈ। ਇਸ ਤਰ੍ਹਾਂ ਦੇ ਚਲਾਨ ਤੋਂ ਹਰ ਮਹੀਨੇ ਕਰਦੇ ਆ। 500-400 ਦੇ ਜੁਰਮਾਨੇ ਨਾਲ ਹੋਟਲ ਵਾਲਿਆਂ ਦੀ ਕਿਹੜੀ ਟੰਗ ਟੁੱਟਦੀ ਹੈ, ਉਹਨਾਂ ਦੀ ਕਾਰਗੁਜ਼ਾਰੀ ਪੈ ਜਾਂਦੀ ਹੈ। ਇਸੇ ਗੱਲ 'ਤੇ ਨਾਰਾਜ਼ ਹੋਣਗੇ, ਕੋਈ ਹੋਰ ਵਜ੍ਹਾ ਨਹੀਂ। ਉਹ 19 ਕਰਨ 21 ਕਰਨ ਸਤੀਸ਼ ਨੇ ਕਦੇ ਟੰਗ ਨਹੀਂ ਅੜਾਈ, ਨਵੇਂ ਪੈਸੇ ਦਾ ਰਵਾਦਾਰ ਨਹੀਂ। ਭੁੱਲਰ ਅਰਗੇ ਦੋਸਤਾਂ ਨੂੰ ਖੁਸ਼ ਕਰਨ ਲਈ ਤਾਂ ਉਹ ਹੋਟਲ ਵਾਲਿਆਂ ਤੋਂ ਰਿਸ਼ਵਤ ਨਹੀਂ ਲੈਂਦਾ। ਜਿਉਂਦੇ ਰਹਿਣ ਭੁੱਲਰ ਵਰਗੇ, ਇਹਨਾਂ ਦੇ ਸਿਰੋਂ ਸਤੀਸ਼ ਨੇ ਲੱਖਾਂ ਰੁਪਏ ਕਮਾਏ ਹੈ। ਇਹ ਸ਼ਰਾਬ ਅਤੇ ਸ਼ਬਾਬ ਦਾ ਸ਼ੌਕੀਨ ਐਕਸਾਈਜ਼ ਵਾਲਿਆਂ ਨੂੰ ਸ਼ਰਾਬ ਦਾ ਘਾਟਾ, ਇਸ ਸ਼ਹਿਰ 'ਚ ਸ਼ਬਾਬ ਦੀ ਵੀ ਕੋਈ ਕਮੀ ਨਹੀਂ। ਪੈਸੇ ਖਰਚ ਕੇ ਭਾਵੇਂ ਅਸਮਾਨੋਂ ਪਰੀ ਬੁਲਾ ਲਓ, ਹਰ ਹੋਟਲ 'ਚ ਧੰਦਾ ਚੱਲਦਾ ਹੈ। ਧੰਦਾ ਚੱਲਦਾ ਹੋਵੇ ਤਾਂ ਹੋਟਲਾਂ ਵਾਲੇ ਉਹਨੂੰ ਨਾਂਹ ਨਹੀਂ ਕਰ ਸਕਦੇ। ਅਜਿਹੇ ਜੱਜਾਂ ਨੂੰ 5-7 ਦਿਨਾਂ ਬਾਅਦ 1-2 ਵਿਸਕੀ ਦੀਆਂ ਬੋਤਲਾਂ ਅਤੇ 5-4 ਸਜਾਵਟੀ ਗਲਾਸ ਦੇ ਕੇ ਭਾਵੇਂ ਇਹਨਾਂ ਦੇ ਮੋਢਿਆਂ 'ਤੇ ਚੜ੍ਹੇ ਰਹੋ, ਕਦੇ ਰੰਗ ਰਲੀਆਂ ਹੋ ਜਾਣ ਤਾਂ ਭਾਵੇਂ ਖਾਲੀ ਕਾਗਜ਼ਾਂ 'ਤੇ ਦਸਖਤ ਕਰਾ ਲਓ। ਭੁੱਲਰ ਦਾ ਪਹਿਲਾਂ ਹੀ ਮੂਡ ਠੀਕ ਨਹੀਂ ਸੀ, ਦੂਜੀ ਮੰਜ਼ਿਲ 'ਤੇ ਜਾ ਕੇ ਉਹਨੇ ਹੋਰ ਉਦਾਸ ਹੋ ਜਾਣਾ। ਸਤੀਸ਼ ਦਾ ਭਾਂਡਾ ਫੁੱਟਣ ਹੀ ਵਾਲਾ ਸੀ, ਉਹਦੇ ਹੱਥੋਂ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਖੁੱਸ ਜਾਣੀ ਸੀ। ਉਹਨੂੰ ਇਸੇ ਗੱਲ ਦਾ ਗਮ ਸੀ। ਦੂਜੀ ਮੰਜ਼ਿਲ ਤੱਕ ਪਹੁੰਚਦੇ ਉਹਨਾਂ ਦਾ ਸਾਹ ਚੜ੍ਹ ਗਿਆ। ਲੱਖ ਯਤਨ ਕਰਨ 'ਤੇ ਵੀ ਭੁੱਲਰ ਦੀ ਹੌਂਕਣੀ ਨਹੀਂ ਸੀ ਰੁਕ ਰਹੀ। ਉਹ ਮੱਥੇ ਤੋਂ ਵਹਿ ਤੁਰੀ ਪਸੀਨੇ ਦੀ ਨਦੀ ਤੋਂ ਵੀ ਦੁਖੀ ਸੀ। ਹੁਣੇ ਤੰਗ ਹੋ ਗਿਆ ਤਾਂ ਅੱਗੇ ਕੀ ਕਰੇਗਾ? ਤਣਾਅਪੂਰਨ ਮਾਹੌਲ ਨੂੰ ਸੁਖਾਵਾਂ ਬਣਾਉਣ ਲਈ ਸਤੀਸ਼ ਨੇ ਸ਼ੁਰਲੀ ਛੱਡੀ। ਰੇਲਿੰਗ ਨਾਲ ਢੋ ਲਾ ਕੇ ਦਮ ਮਾਰਦੇ ਭੁੱਲਰ ਨੂੰ ਦੇਖ ਕੇ ਉਹਨੂੰ ਹਾਸਾ ਆ ਗਿਆ। ਵੇਲਾ ਹੱਸਣ ਦਾ ਨਹੀਂ ਸੀ। ਉਹਦੀ ਟਿੱਚਰ ਵੱਲ ਬਿਨਾਂ ਧਿਆਨ ਦਿੱਤੇ ਭੁੱਲਰ ਕਮਰਿਆਂ 'ਤੇ ਲਟਕਦੀਆਂ ਨੇਮ ਪਲੇਟਾਂ 'ਤੇ ਉੱਕਰੇ ਨਾਮ ਪੜ੍ਹਦਾ ਰਿਹਾ। 1 ਨੰਬਰ ਕਮਰਾ ਮੰਜੂ ਦਾ, ਰੇਲਿੰਗ 'ਤੇ ਝੂਟਦੇ ਮੁੰਡਿਆਂ ਦੀ ਨਜ਼ਰ ਇਸ ਕਮਰੇ 'ਤੇ ਸੀ। 3 ਨੰਬਰ 'ਤੇ ਕੋਈ ਪਲੇਟ ਨਹੀਂ ਸੀ, ਕੋਈ ਬਹੁਤੇ ਗਾਹਕ ਨਹੀਂ ਸੀ ਅਤੇ 2 ਮੋਟੇ ਮੋਟੇ ਸੇਠ ਕਮਰੇ ਅੱਗੇ ਟਹਿਲ ਰਹੇ ਸੀ ਅਤੇ 5 ਚਬਾ ਰਹੇ ਸੀ। 4th ਕਮਰਾ ਖਾਲੀ ਸੀ ਜਿਹੜਾ ਭੁੱਲਰ ਹੋਰਾਂ ਨੂੰ ਉਡੀਕ ਰਿਹਾ ਸੀ। ਇਹਦਾ ਮਤਲਬ ਅੰਜੂ ਅਤੇ ਮੰਜੂ ਦੋਵੇਂ ਆਈਆਂ ਹੋਈਆਂ ਅਤੇ ਬਈ ਵਾਹ, ਅੰਜੂ ਮੰਜੂ ਦਾ ਨਾਂ ਪੜ੍ਹ ਕੇ ਭੁੱਲਰ ਦਾ ਸਾਰਾ ਥਕੇਵਾਂ ਲੈ ਗਿਆ। ਇੱਥੇ ਜਿਹੜੀਆਂ ਵੀ ਆਉਂਦੀਆਂ ਨੇ ਉਹਨਾਂ ਦਾ ਨਾਂ ਅੰਜੂ ਮੰਜੂ ਅਤੇ ਸੁਰਿੰਦਰ ਹੀ ਹੁੰਦਾ। ਵਾਹ ਪਏ ਤੋਂ ਹੀ ਪਤਾ ਲੱਗੂ ਕਿਸ ਨਾਲ ਮੱਥਾ ਲੱਗਦਾ। ਸਤੀਸ਼ ਨੂੰ ਦੂਜੀ ਮੰਜ਼ਿਲ 'ਤੇ ਖੜ੍ਹਾ ਹੋਣਾ ਭੁੱਲਿਆ ਨਹੀਂ ਸੀ। ਉਹ ਭੁੱਲਰ ਦੀਆਂ ਉੱਚ ਆਕਾਂਕਸ਼ਾਵਾਂ ਨੂੰ ਕਾਬੂ 'ਚ ਰੱਖਣਾ ਚਾਹੁੰਦਾ ਸੀ। ਸਤੀਸ਼ ਹੋਟਲਾਂ ਦੇ ਸੱਭਿਆਚਾਰ ਨੂੰ ਸਮਝਦਾ ਸੀ। ਕਿਸੇ ਨੂੰ ਕੁਛ ਪਤਾ ਨਹੀਂ ਹੁੰਦਾ ਅਗਲੀ ਕੌਣ ਹੈ, ਕਿੱਥੋਂ ਆਈ ਹੈ, ਕਿੱਧਰ ਜਾਏਗੀ। ਕਈਆਂ ਦੇ ਮੁੜ ਦਰਸ਼ਨ ਨਹੀਂ ਹੁੰਦੇ, ਉਹ ਕਿਸੇ ਖਾਸ ਅੰਜੂ ਮੰਜੂ ਦੀ ਗਰੰਟੀ ਨਹੀਂ ਲੈ ਸਕਦਾ। ਉਹ ਕਮਰੇ 'ਚ ਵੜਨ ਹੀ ਲੱਗੇ ਸੀ ਕਿ ਕੜਕ ਦੇਣੇ 1 ਨੰਬਰ ਕਮਰੇ ਦਾ ਦਰਵਾਜ਼ਾ ਖੁੱਲ੍ਹਾ। ਅੰਜੂ ਦੀ ਝਲਕ ਲੈਣ ਲਈ ਭੁੱਲਰ ਨੇ ਪੈਰ ਮਲੇ। ਅੱਪਸ ਰਾਵਾਂ ਵਰਗੀ 15 ਕੁ ਸਾਲਾਂ ਦੀ ਅੰਜੂ ਦਰਵਾਜ਼ੇ 'ਚ ਖਲੋਤੀ ਅਗਲੇ ਗਾਹਕ ਨੂੰ ਅੰਦਰ ਬੁਲਾ ਰਹੀ ਸੀ। ਗਾਹਕ ਝਿਜਕ ਰਿਹਾ ਸੀ, ਉਹਦੀ ਨਜ਼ਰ ਬੈੱਡ 'ਤੇ ਹੌਂਕ ਰਹੇ ਆਪਣੇ ਸਾਥੀ 'ਤੇ ਸੀ। ਸਾਥੀ ਨੇ ਨਾ ਹਲੇ ਕੁੜਤਾ ਪਾਇਆ ਸੀ ਨਾ ਪੈਂਟ, ਅੰਜੂ ਦੀ ਇਸ ਕਾਲ 'ਤੇ ਬੁੜਬੁੜਾ ਰਿਹਾ ਸੀ। ਸੰਗਦਾ ਕਾਹਤੋਂ ਹੈ ਸ਼ੇਰਾ, ਮਾਰ ਥਾਪੀ ਚਲੇ ਜਾ ਅੰਦਰ, ਇਸ ਹਮਾਮ 'ਚ ਸਭ ਨੰਗੇ ਨੇ, ਸੋਚਦੇ ਭੁੱਲਰ ਨੇ ਖੁਸ਼ਕ ਹੋਠਾਂ 'ਤੇ ਮੁਸਕਰਾਹਟ ਫੈਲੀ। ਕਮਰੇ 'ਚ ਵੜਦੇ ਹੀ ਕੁਝ ਸਕਿੰਟਾਂ ਦੀ ਇਹ ਖੁਸ਼ੀ ਖੰਭ ਲਾ ਗਈ। ਕਮਰੇ 'ਚ ਫੈਲੀ ਅਜੀਬ ਬੂ ਨੇ ਉਹਦਾ ਸਵਾਗਤ ਕੀਤਾ। ਪੱਖੇ ਦੀ ਫੁੱਲ ਸਪੀਡ 'ਚ ਵੀ ਬੂ ਦਾ ਕੁਝ ਨਾ ਵਿਗਾੜ ਸਕੀ। ਪਸੀਨਾ ਪੂੰਝਣ ਲਈ ਜਦੋਂ ਭੁੱਲਰ ਨੇ ਤੌਲੀਆ ਚੁੱਕਿਆ ਤਾਂ ਖਾਧਾ ਪੀਤਾ ਬਾਹਰ ਆਉਣ ਲੱਗਾ। ਤੌਲੀਏ 'ਚੋਂ ਕੋਈ ਜਾਣੀ ਪਹਿਚਾਣੀ ਬੂ ਆ ਰਹੀ ਸੀ। ਵੱਟਾਂ ਵਾਲੀ ਮੈਲੀ ਚਾਦਰ, ਸੋਡੇ ਵਾਲੀਆਂ ਖਾਲੀ ਬੋਤਲਾਂ, ਇੱਧਰ ਉੱਧਰ ਖਿਲ ਰਹੇ ਸਲਾਦ ਦੇ ਟੁਕੜੇ ਵੀ ਉਹਦਾ ਮੂੰਹ ਚੜਾਉਣ ਲੱਗੇ। ਕੁਛ ਦੇਰ ਲਈ ਉਹਨਾਂ ਚੁੱਪ ਵਰਤ ਗਈ। ਸਤੀਸ਼ ਨੂੰ ਲੱਗ ਰਿਹਾ ਸੀ ਜਿਵੇਂ ਉਹਨਾਂ ਨੂੰ ਜਾਣ ਬੁੱਝ ਕੇ ਜ਼ਲੀਲ ਕੀਤਾ ਜਾ ਰਿਹਾ ਸੀ। ਇਸ ਕਮਰੇ 'ਚੋਂ ਹੁਣੇ ਕੋਈ ਅੰਜੂ ਮੰਜੂ ਗਈ ਹੋਣੀ ਹੈ। ਸਫਾਈ ਕਿਰਾਏ ਬਗੈਰ ਹੀ ਉਹਨਾਂ ਨੂੰ ਇਸ ਕਮਰੇ 'ਚ ਧੱਕ ਦਿੱਤਾ ਗਿਆ ਸੀ। 1/2 ਘੰਟੇ ਤੱਕ ਕਿਸੇ ਵੇਟਰ ਨੇ ਦਰਸ਼ਨ ਨਾ ਦਿੱਤੇ। ਆਪਾਂ ਬਸ ਝਲਕ ਜਿਹੀ ਲੈਣੀ ਹੈ, ਕਰਨਾ ਕਰਾਉਣਾ ਕੁਛ ਨਹੀਂ। ਚੁੱਪ ਤੋੜਨ ਲਈ ਆਖੇ ਭੁੱਲਰ ਦੇ ਇਹਨਾਂ ਸ਼ਬਦਾਂ 'ਚ ਵਿਅੰਗ ਸੀ ਜਾਂ ਬੇਵਸੀ, ਸਤੀਸ਼ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ। ਘੁੱਟ ਅੰਦਰ ਜਾ ਲੈਣ ਦੇ, ਫਿਰ ਦੇਖਾਂਗਾ ਤੇਰਾ ਬ੍ਰਹਮਚਾਰੀ ਪੁਣਾ। ਮੇਜ਼ 'ਤੇ ਗਲਾਸ 'ਤੇ ਪਲੇਟਾਂ ਸਜਾਉਂਦੇ ਵੇਟਰ ਨੂੰ ਵੇਖ ਕੇ ਸਤੀਸ਼ ਦੇ ਦਮ 'ਚ ਦਮ ਆਇਆ। ਉਹ ਭੁੱਲਰ ਨੂੰ ਬਹਿਲਾਉਣ ਦਾ ਯਤਨ ਕਰਨ ਲੱਗਾ। ਇਹ ਤਾਂ ਡਿਪਲੋਮੈਟ ਚੁੱਕੀ ਫਿਰਦਾ, ਤੈਨੂੰ ਮੇਰੀ ਬ੍ਰਾਂਡ ਦਾ ਪਤਾ ਹੀ ਹੈ, ਮੈਂ ਕਦੇ ਪੀਟਰ ਸਕੌਟ ਤੋਂ ਘੱਟ ਨਹੀਂ ਪੀਤੀ। ਵੇਟਰ ਦੇ ਬਾਹਰ ਜਾਂਦੇ ਹੀ ਭੁੱਲਰ ਅੰਦਰ ਦੱਬਿਆ ਗੁੱਸਾ ਲਾਵੇ ਵਾਂਗ ਵਹਿ ਤੁਰਿਆ। ਆਖਿਆ ਤਾਂ ਕੰਜਰ ਦੇ ਨੂੰ ਪੀਟਰ ਸਕੌਟ ਹੀ ਸੀ, ਨਹੀਂ ਮਿਲਦੀ ਹੋਣੀ। ਵੈਸੇ ਇੱਥੇ ਪੀਣ ਦਾ ਤਾਂ ਬਹਾਨਾ ਹੀ ਹੁੰਦਾ ਆਪਣੀ ਵਾਰੀ ਉਡੀਕਣ ਦਾ, ਫਿਰ ਵੀ ਮੈਂ ਹੇਠਾਂ ਜਾ ਕੇ ਦੇਖਦਾ। ਬਾਰ ਬਾਰ ਹੁੰਦੀ ਬੇਇੱਜ਼ਤੀ ਦਾ ਰਾਜ਼ ਜਾਣਨ ਲਈ ਭਰਿਆ ਪੀਤਾ ਸਤੀਸ਼ ਹੇਠਾਂ ਉਤਰ ਗਿਆ। ਇੱਕ ਵਾਰ ਗਿਆ ਤਾਂ ਹੇਠ ਛਾਉਣੀ ਪਾ ਕੇ ਬੈਠ ਗਿਆ। ਵਿਹਲੇ ਬੈਠੇ ਭੁੱਲਰ ਨੂੰ ਫਿਰ ਫਾਤਮਾ ਨੇ ਆ ਘੇਰਿਆ। ਜੇ ਉਹ ਗਰੀਬ ਹੋਈ, 500 ਕਿੱਥੋਂ ਲਿਆਏਗੀ? ਹੋ ਸਕਦਾ ਉਹ ਨਿਰਦੋਸ਼ ਹੀ ਹੋਵੇ। ਚਲੋ ਪਏ ਢੱਠੇ ਖੂਹ 'ਚ, ਮੈਨੂੰ ਕੀ, ਮੇਰਾ ਕੰਮ ਫੈਸਲਾ ਕਰਨਾ, ਜੁਰਮਾਨਾ ਭਰਨਾ ਨਹੀਂ। ਮਨ ਨੂੰ ਸਮਝਾਉਂਦਾ ਭੁੱਲਰ ਬੋਤਲ ਨਾਲ ਖੇਡਣ ਲੱਗਾ। ਚਲੋ ਅੱਗੇ ਕਿਹੜਾ, ਇਹ ਬ੍ਰਾਂਡ ਪੀਤਾ ਨਹੀਂ, ਜਿੰਨਾ ਚਿਰ ਪੀਟਰ ਨਹੀਂ ਆਉਂਦੀ ਇਹੀ ਸਹੀ। ਫਾਤਮਾ ਤੋਂ ਪਿੱਛਾ ਛਡਾਉਣ ਲਈ ਮਨ ਨਾਲ ਸਮਝੌਤਾ ਕਰਕੇ ਭੁੱਲਰ ਨੇ ਵੱਡਾ ਸਾਰਾ ਪੈਗ ਅੰਦਰ ਸੁੱਟਿਆ। ਸਤੀਸ਼ ਪਤਾ ਨਹੀਂ ਕਿੱਥੇ ਮਰ ਗਿਆ ਸੀ।
ਆਉਣ 'ਚ ਹੀ ਨਹੀਂ ਸੀ ਆ ਰਿਹਾ। ਥੋੜ੍ਹਾ ਜਿਹਾ ਸਰੂਰ ਆਇਆ ਤਾਂ ਭੁੱਲਰ ਕਮਰੇ ਆ ਕੇ ਗੇੜੇ ਦੇਣ ਲੱਗਾ। ਪਹਿਲੇ ਗਾਹਕ ਭੁਗਤਦੇ ਜਾ ਰਹੇ ਸਨ, ਨਵਾਂ ਕੋਈ ਨਹੀਂ ਸੀ ਆਇਆ। ਮੰਜੂ ਕਮਰਾ ਖਾਲੀ ਕਰਕੇ ਚਲੀ ਗਈ ਸੀ। ਤਿੰਨ ਨੰਬਰ ਅੱਗੇ ਖੜ੍ਹੇ ਸੇਠ ਵੀ ਦਿਖਾਈ ਨਹੀਂ ਸੀ ਦੇ ਰਹੇ। ਉਹ ਅੰਦਰ ਹੋਣਗੇ, ਉਸ ਤੋਂ ਪਿੱਛੋਂ ਉਹ ਵੀ ਫਾਰਗ ਹੋ ਜਾਣੀ ਸੀ। ਅੰਜੂ ਦੇ ਕਮਰੇ ਅੱਗੇ ਕੇਵਲ ਇੱਕੋ ਗਾਹਕ ਸੀ। ਸਤੀਸ਼ ਹੇਠਾਂ ਹੀ ਬੈਠਾ ਰਿਹਾ ਤਾਂ ਖਾਲੀ ਹੱਥ ਹੀ ਮੁੜਨਾ ਪਏਗਾ। ਸਮਾਂ ਵੀ ਕਾਫੀ ਹੋ ਗਿਆ ਸੀ, ਚਹਿਲ ਪਹਿਲ ਘਟਦੀ ਜਾ ਰਹੀ ਸੀ। ਬੈਲ ਖੜਕਾ ਕੇ ਸਤੀਸ਼ ਨੂੰ ਉੱਪਰ ਬੁਲਾਉਣ ਲਈ ਭੁੱਲਰ ਕਮਰੇ 'ਚ ਮੁੜ ਆਇਆ। ਜਿਵੇਂ ਬੈਲ ਸੁਣਨ ਵਾਲਾ ਕੋਈ ਨਹੀਂ ਸੀ, ਬਟਨ ਦਬਾ ਦਬਾ ਉਹ ਹੰਭ ਗਿਆ। ਘੰਟੇ ਬਾਅਦ ਜਦੋਂ ਸਤੀਸ਼ ਆਇਆ ਤਾਂ ਭੁੱਲਰ ਅੱਧੀ ਬੋਤਲ ਚੜ੍ਹਾ ਚੁੱਕਾ ਸੀ। ਸਟਰੋਂਗ ਵਿਸਕੀ ਨੇ ਦਿਮਾਗ ਦੇ ਜਾਮ ਹੋਏ ਦਰਵਾਜ਼ੇ ਖੋਲ੍ਹਤੇ। ਅੰਦਰਲਾ ਭੁੱਲਰ ਜਾਗ ਪਿਆ ਸੀ, ਬਾਹਰਲਾ ਜੱਜ ਛਾਈਮਾਈ ਹੋ ਚੁੱਕਾ ਸੀ। ਚੱਲ ਯਾਰ, ਪਹਿਲਾਂ ਤਾਂ ਅੱਖਾਂ ਤੱਤੀਆਂ ਕਰੀਏ, ਜਦੋਂ ਦੇ ਇਸ ਕੁੱਤੀ ਨੌਕਰੀ 'ਚ ਆਏ ਹਾਂ ਕੈਦੀ ਬਣ ਕੇ ਰਹਿ ਗਏ ਹਾਂ। ਸਰੂਰ 'ਚ ਆਇਆ ਭੁੱਲਰ ਭੁੱਲ ਗਿਆ ਸੀ ਕਿ ਉਹਨੇ ਸਤੀਸ਼ ਨੂੰ ਪੀਟਰ ਸਕਾਟਲੈਂਡ ਭੇਜਿਆ ਸੀ ਅਤੇ ਉਹ ਸਤੀਸ਼ ਨੂੰ ਕਾਰੀਡੋਰ ਵੱਲ ਧੋਣ ਲੱਗਾ। ਤੂੰ ਹੁਕਮ ਕਰ, ਤੈਨੂੰ ਕਿਹੜੀ ਚਾਹੀਦੀ ਹੈ, ਇੱਥੇ ਹੀ ਹਾਜ਼ਰ ਹੋਏਗੀ। ਮੈਨੇਜਰ ਨਾਲ ਤੂੰ ਤੂੰ ਮੈਂ ਕਰਨ ਪਿੱਛੋਂ ਸਤੀਸ਼ ਹੌਸਲੇ 'ਚ ਸੀ, ਉਹਨੇ ਮਨ ਮਰਜ਼ੀ ਦਾ ਵੇਟਰ ਵੀ ਬੁਲਾ ਲਿਆ ਸੀ। ਜਦ ਤੱਕ ਭੁੱਲਰ ਇਹ ਦੱਸੇ ਕਿ ਉਹਨੂੰ ਕਿਹੜੀ ਹੋਰ ਚਾਹੀਦੀ ਹੈ, ਸਤੀਸ਼ ਨੇ ਨਾਲ ਲਿਆਂਦੀ ਪੀਟਰ ਸਕਾਟ 'ਚੋਂ ਇੱਕ ਵੱਡਾ ਸਾਰਾ ਪੈਗ ਅੰਦਰ ਸੁੱਟਿਆ। ਲੈ ਵੀ, ਤਿੰਨ ਨੰਬਰ ਵਾਲੀ ਲੈ ਆ। ਭੁੱਲਰ ਨੂੰ ਬਾਹਰ ਟਹਿਲ ਦੇ ਸੇਠ ਬਹੁਤ ਅਮੀਰ ਲੱਗੇ ਸਨ, ਉਹਨਾਂ ਦੀ ਪਸੰਦ ਘਟੀਆ ਨਹੀਂ ਹੋ ਸਕਦੀ। ਇਸੇ ਤਰਕ ਦੇ ਆਧਾਰ 'ਤੇ ਉਹਨੇ ਤਿੰਨ ਨੰਬਰ ਦੀ ਫਰਮਾਇਸ਼ ਕੀਤੀ। ਸੋਰੀ ਸਰ, ਉਹ ਤਾਂ ਪੈਟਰੋਲ ਵਾਲੇ ਸਹਿਗਲ ਸਾਹਿਬ ਆਪਣੇ ਨਾਲ ਲਿਆਏ ਸੀ ਆਪਣੇ ਅਫਸਰਾਂ ਲਈ, ਉਹ ਤਾਂ ਕਦੋਂ ਦੇ ਚਲੇ ਗਏ। ਖਤਰਾ ਜੇ ਹਾਸਾ ਹੱਸ ਕੇ ਵੇਟਰ ਨੇ ਮਜਬੂਰੀ ਜ਼ਾਹਰ ਕੀਤੀ। ਸਭ ਬਕਵਾਸ, ਬਹਾਨੇਬਾਜ਼ੀ। ਭੁੱਲਰ ਆਪੇ ਤੋਂ ਬਾਹਰ ਹੋ ਗਿਆ, ਮੇਜ਼ 'ਤੇ ਮੁੱਕਾ ਮਾਰਨ ਲੱਗਿਆ। ਉਹਦੀ ਕੂਹਣੀ ਗਲਾਸਾਂ ਨਾਲ ਟਕਰਾਈ, ਟੁੱਟਦੇ ਗਲਾਸਾਂ ਦੇ ਖੜਕੇ ਨਾਲ ਸਾਰਾ ਹੋਟਲ ਗੂੰਜਣ ਲੱਗਾ। ਸਤੀਸ਼ ਦਾ ਸਾਰਾ ਨਸ਼ਾ ਲੈ ਗਿਆ, ਉਹ ਧੁਰ ਅੰਦਰ ਤੱਕ ਕੰਬ ਗਿਆ। ਚੌੜੀਆਂ ਚੌੜੀਆਂ ਛਾਤੀਆਂ ਵਾਲੇ ਵੇਟਰ ਉਹਦੀਆਂ ਅੱਖਾਂ ਅੱਗੇ ਘੁੰਮਣ ਲੱਗੇ। ਅਨੁਸ਼ਾਸਨ ਭੰਗ ਹੋਣ 'ਤੇ ਉਹ ਕਿਸੇ ਦਾ ਲਿਹਾਜ਼ ਨਹੀਂ ਕਰਦੇ, ਝੱਟ ਧੌਣ 'ਚ ਜੜ ਦਿੰਦੇ ਆ। ਚੱਲ ਇੱਕ ਨੰਬਰ ਵਾਲੀ ਅੰਜੂ ਨੂੰ ਹੀ ਬੁਲਾ, ਮੌਕਾ ਸੰਭਾਲਣ ਦੀ ਕੋਸ਼ਿਸ਼ ਕਰਦੇ ਹਾਂ। ਸਤੀਸ਼ ਨੇ ਵੇਟਰ ਦੀ ਜੇਬ 'ਚ 50 ਦਾ ਨੋਟ ਪਾ ਕੇ ਅੰਜੂ ਲਈ ਤਰਲਾ ਕੀਤਾ। ਉਹ ਵੀ ਚੰਡੀਗੜ੍ਹ ਵਾਲੀ ਬੱਸ ਚੜ੍ਹ ਗਈ ਹੈ, ਲਓ ਦੇਖ ਲਓ, ਕਮਰਾ ਖਾਲੀ ਪਿਆ। ਵਿੰਡੋ ਦਾ ਪਰਦਾ ਇੱਕ ਪਾਸੇ ਹਟਾਉਂਦਾ ਵੇਟਰ ਪਹਿਲੇ ਹੀ ਅੰਦਾਜ਼ 'ਚ ਬੁੜਬੁੜਾਇਆ, ਕੋਈ ਹੈ ਵੀ ਜਾਂ ਸਭ ਮਰ ਗਈਆਂ। ਸਤੀਸ਼ ਤੋਂ ਵੀ ਹੋਰ ਬਰਦਾਸ਼ਤ ਨਹੀਂ ਸੀ ਹੋ ਰਿਹਾ। ਬਹਿਕਿਆ ਉਹ ਚਿੱਲਾਇਆ। ਪੀਟਰ ਸਕਾਟ ਮੰਗਵਾਉਣ ਲਈ ਉਹਨੂੰ ਘੰਟਾ ਕਾਊਂਟਰ 'ਤੇ ਬੈਠਣਾ ਪਿਆ ਸੀ। ਉਹ ਮੈਨੇਜਰ ਦੀ ਇਸ ਬੇਰੁਖੀ ਨੂੰ ਹਾਲੇ ਤੱਕ ਹਜ਼ਮ ਨਹੀਂ ਸੀ ਕਰ ਸਕਿਆ। ਇਸ ਵਕਤ ਤੁਹਾਡੇ ਸਟੈਂਡਰਡ ਦੀ ਕੋਈ ਨਹੀਂ, ਮੋਟੀ ਹਿਮਾ ਹੈ ਜਾਂ ਮਦਰੀ ਭੂਰੋ ਰੇਖਾ ਲੱਗੀ ਹੋਈ ਹੈ, ਉਸ ਫਿੰਨੀ ਜਿਹੀ ਨੂੰ ਤੁਸੀਂ ਜਾਣਦੇ ਹੋ, ਉਹ ਸਾਹਿਬ ਦੇ ਪਸੰਦ ਨਹੀਂ ਆ ਸਕਦੀ। ਤੈਨੂੰ ਕਿਹਨੇ ਆਖਿਆ ਕਿ ਸਾਡਾ ਸਟੈਂਡਰਡ ਹੈ? ਸਤੀਸ਼ ਆਖਣਾ ਤਾਂ ਇਹ ਚਾਹੁੰਦਾ ਸੀ, ਪਰ ਉਹਨੇ ਕੁਛ ਆਖਿਆ ਹੋਰ। ਜਿਹੜੀ ਵੀ ਵਿਹਲੀ ਆ ਉਸੇ ਨੂੰ ਬੁਲਾ, ਸਾਹਿਬ ਅੱਗੇ ਪੇਸ਼ ਕਰ। ਨਹੀਂ, ਸਾਰੀਆਂ ਨੂੰ ਪੇਸ਼ ਕਰੋ, ਜਿਹੜੀ ਪਸੰਦ ਆਏਗੀ ਰੱਖ ਲਾਂਗੇ। ਭੁੱਲਰ ਸਤੀਸ਼ ਨਾਲ ਸਹਿਮਤ ਨਹੀਂ ਸੀ, ਉਹ ਸਾਰੀਆਂ ਨੂੰ ਕਮਰੇ 'ਚ ਹਾਜ਼ਰ ਕਰਨਾ ਚਾਹੁੰਦਾ ਸੀ। ਨਹੀਂ, ਇੱਥੇ ਕਿਸੇ ਨਹੀਂ ਆਉਣਾ, ਸਾਨੂੰ ਹੀ ਹਾਲ 'ਚ ਜਾਣਾ ਪੈਣਾ। ਸਤੀਸ਼ ਨੂੰ ਹੋਟਲ ਦੇ ਕਾਇਦੇ ਕਾਨੂੰਨ ਦਾ ਪਤਾ ਸੀ, ਇਹ ਫਰਮਾਇਸ਼ ਪੂਰੀ ਹੋਣ ਵਾਲੀ ਨਹੀਂ ਸੀ, ਇਸ ਲਈ ਉਹਨੇ ਭੁੱਲਰ ਦੀ ਗੱਲ ਟੋਕੀ। ਚੱਲ ਫਿਰ ਉੱਠ, ਜਲਦੀ ਕਰ, ਚੱਲ ਜਿੱਥੇ ਚੱਲਣਾ। ਖਿਸਕੀ ਪੈਂਟ ਨੂੰ ਉੱਪਰ ਚੁੱਕਦਾ ਅਤੇ ਟੇਢੀ ਹੋਈ ਪੱਗ ਨੂੰ ਠੀਕ ਕਰਦਾ ਭੁੱਲਰ ਹਾਲ ਵੱਲ ਤੁਰ ਪਿਆ। ਹਾਲ ਭਾਂ ਭਾਂ ਕਰ ਰਿਹਾ ਸੀ, ਡਿਮ ਲਾਈਟਾਂ ਬੁੱਝ ਗਈਆਂ ਸਨ, ਵੱਡੀ ਲਾਈਟ ਹਾਲ ਨੂੰ ਰੁਸ਼ਨਾ ਰਹੀ ਸੀ। ਸਾਰੇ ਮੇਜ਼ ਖਾਲੀ ਸਨ, ਕੇਵਲ ਇੱਕੋ ਕੈਬਨ ਅੱਗੇ ਪਰਦਾ ਸੀ। ਸੁਰਿੰਦਰ, ਹੇਮਾ, ਭੂਰੋ ਜਾਂ ਰੇਖਾ ਜਿਹੜੀ ਵੀ ਸੀ ਉਸੇ ਕੈਬਨ 'ਚ ਬੈਠੀ ਸੀ। ਕੈਬਨ ਕੋਲ ਜਾ ਕੇ ਵੇਟਰ ਨੇ ਅਚਾਨਕ ਹੀ ਪਰਦਾ ਹਟਾ ਦਿੱਤਾ। ਇੱਕ ਅਧਖੜ ਉਮਰ ਦੀ ਔਰਤ ਕੰਧ ਨਾਲ ਢੋ ਲਾਈ ਬੈਠੀ ਸੀ। ਉਹ ਉੰਗ ਰਹੀ ਸੀ ਅੱਖਾਂ 'ਤੇ, ਅਚਾਨਕ ਪਈ ਰੋਸ਼ਨੀ ਕਾਰਨ ਉਹ ਤ੍ਰਭਕ ਗਈ। ਮੋਢਿਆਂ ਤੱਕ ਸਰਕਾਈ ਚੁੰਨੀ ਨੂੰ ਠੀਕ ਕਰਦੀ ਉਹ ਸੰਭਲੀ। ਆਓ ਜਨਾਬ, ਖੜ੍ਹੀ ਹੋ ਕੇ ਸਾਹਮਣੇ ਪਈ ਪਲੇਟ ਨੂੰ ਇੱਕ ਪਾਸੇ ਹਟਾਉਂਦੀ ਸੁਰਿੰਦਰ ਨੇ ਉਹਦਾ ਸਵਾਗਤ ਕੀਤਾ। ਭੁੱਲਰ ਸ਼ਰਾਬੀ ਸੀ, ਪੈਰ ਥਿੜਕ ਰਹੇ ਸਨ, ਕਦੇ ਇੱਕ ਚੀਜ਼ ਦੇ ਦੋ ਅਕਸ ਵੀ ਦਿਖਾਈ ਦੇਣ ਲੱਗਦੇ। ਫਿਰ ਵੀ ਇਹਦਾ ਮਤਲਬ ਇਹ ਨਹੀਂ ਕਿ ਉਹਨੂੰ ਕੋਈ ਸੁੱਧ ਬੁੱਧ ਨਹੀਂ ਸੀ। ਅਦਾਲਤੀ ਭਾਸ਼ਾ ਸੁਣਦਿਆਂ ਹੀ ਭੁੱਲਰ ਦੇ ਕੰਨ ਖੜ੍ਹੇ ਹੋ ਗਏ, ਸਾਰਾ ਨਸ਼ਾ ਉਤਰ ਗਿਆ। ਉਹਨੂੰ ਲੱਗਾ ਉਹ ਕਿਸੇ ਸਾਜਿਸ਼ ਦਾ ਸ਼ਿਕਾਰ ਹੋ ਗਿਆ। ਹਾਲੇ ਤੱਕ ਭੁੱਲਰ ਦੀ ਨਜ਼ਰ ਸੁਰਿੰਦਰ ਦੇ ਸ਼ਰਬਤੀ ਹੋਠਾਂ 'ਤੇ ਟਿਕੀ ਹੋਈ ਸੀ। ਸੁਰਿੰਦਰ ਦੀਆਂ ਫੜ ਫੜ ਵੱਜਦੀਆਂ ਅੱਧ ਨੰਗੀਆਂ ਛਾਤੀਆਂ ਵੀ ਉਹਨੂੰ ਭਰਮਾ ਰਹੀਆਂ ਸਨ। ਜਾਣੀ ਪਹਿਚਾਣੀ ਆਵਾਜ਼ ਸੁਣ ਕੇ ਭੁੱਲਰ ਨੇ ਸੁਰਿੰਦਰ ਦੇ ਅਗਲੇ ਦੰਦਾਂ ਵੱਲ ਤੱਕਿਆ। ਉਹ ਚਿੱਟੇ ਦੰਦ, ਦੰਦਾਂ 'ਚ ਲਿਸ਼ਕਾਂ ਮਾਰਦੀਆਂ ਸੋਨੇ ਦੀਆਂ ਮੇਖਾਂ, ਖੁਣੀ ਠੋਡੀ,
ਭੁੱਲਰ ਨਾਲ ਮਜ਼ਾਕ ਕੀਤਾ ਜਾ ਰਿਹਾ ਸੀ। ਕੌਣ ਆਖਦਾ ਸੀ ਇਹ ਸੁਰਿੰਦਰ ਹੈ, ਇਹ ਤਾਂ ਫਾਤਮਾ ਸੀ। ਉਹ ਖੱਬੇ ਮੱਥੇ 'ਤੇ ਖੁਣਿਆ ਚੰਦ ਤਾਰਾ ਤਾਂ ਪਾਊਡਰ ਦੀ ਤਹਿ ਥੱਲੇ ਛੁਪਾ ਸਕਦੀ ਸੀ, ਪਰ ਗਰਦਨ ਉੱਪਰਲਾ ਚਾਰ ਉਂਗਲ ਜਿੱਡਾ ਨਿਸ਼ਾਨ ਨਹੀਂ ਸੀ ਛੁਪਾ ਸਕਦੀ। ਭੁੱਲਰ ਨੂੰ ਸਾਹਮਣੇ ਖੜਾ ਦੇਖ ਕੇ ਫਾਤਮਾ ਨੂੰ ਤਰੇਲੀ ਆ ਗਈ। ਉਹ ਰੰਗੇ ਹੱਥੇ ਫੜੀ ਗਈ ਸੀ। ਹੁਣ ਉਹ ਅਦਾਲਤ ਵਿੱਚ ਜਾ ਕੇ ਇਹ ਨਹੀਂ ਆਖ ਸਕੇਗੀ ਕਿ ਉਹ ਪਹਿਲਾਂ ਵੀ ਨਿਰਦੋਸ਼ ਸੀ ਅਤੇ ਅੱਜ ਵੀ। ਅਗਲੇ ਹੀ ਪਲ ਉਹ ਸੰਭਲੀ, ਭੁੱਲਰ ਉਹਨੂੰ ਥਾਣੇਦਾਰ ਦਾ ਹੀ ਰੂਪ ਲੱਗਾ। ਬਸ 50 ਹੀ ਲਵਾਂਗੀ, 500 ਹੋਣ 'ਚ ਇੰਨੇ ਹੀ ਘੱਟ ਨੇ। ਹੌਸਲਾ ਕਰਕੇ ਉਹ ਅੱਗੇ ਵਧੀ ਅਤੇ ਭੁੱਲਰ ਦਾ ਹੱਥ ਫੜਨ ਲੱਗੀ। ਭੁੱਲਰ ਦਾ ਸਿਰ ਚੱਕਰਾ ਗਿਆ, ਪੈਰਾਂ ਹੇਠੋਂ ਜ਼ਮੀਨ ਖਿਸਕਣ ਲੱਗੀ। ਉਹ ਕਿਹੜਾ ਮੂੰਹ ਲੈ ਕੇ ਕੱਲ੍ਹ ਨੂੰ ਇਨਸਾਫ ਦੀ ਕੁਰਸੀ 'ਤੇ ਬੈਠੇਗਾ। ਉਹ ਚਾਹੁਣ ਲੱਗਾ ਕਿ ਜ਼ਮੀਨ ਫਟ ਜਾਏ ਅਤੇ ਉਸ 'ਚ ਸਮਾ ਜਾਏ। ਇਸ ਕਲਯੁੱਗ 'ਚ ਇਹ ਸੰਭਵ ਨਹੀਂ ਸੀ। ਇੱਕੋ ਝਟਕੇ ਨਾਲ ਉਹਨੇ ਹੱਥ ਛੁਡਾਇਆ ਅਤੇ ਬਾਹਰ ਨਿਕਲਣ ਵਾਲੇ ਦਰਵਾਜ਼ੇ ਵੱਲ ਦੌੜਿਆ। ਫਾਤਮਾ ਅਤੇ ਵੇਟਰ ਹੱਸਣ ਲੱਗੇ। ਉਹਨਾਂ ਦੇ ਹਾਸੇ 'ਚ ਛੁਪੇ ਕਈ ਸਵਾਲ ਤੀਰਾਂ ਵਾਂਗ ਉਹਦਾ ਪਿੱਛਾ ਕਰਨ ਲੱਗੇ। ਜੁਰਮਾਨਾ ਇਕੱਠਾ ਕਰਨ ਲਈ ਫਾਤਮਾ ਨੂੰ ਕਈਆਂ ਦੀ ਬਗਲ 'ਚ ਬੈਠਣਾ ਪਿਆ ਸੀ। ਇਹਨਾਂ ਬਲਾਤਕਾਰਾਂ ਦਾ ਦੋਸ਼ੀ ਕੌਣ ਸੀ? ਸੜਕਾਂ 'ਤੇ ਦੌੜ ਰਹੇ ਭੁੱਲਰ ਕੋਲ ਇਸ ਸਵਾਲ ਦਾ ਜਵਾਬ ਤਾਂ ਸੀ, ਪਰ ਸੱਚ ਕਬੂਲਣ ਦੀ ਹਿੰਮਤ ਨਹੀਂ ਸੀ। ਧੰਨਵਾਦ।